रोक रोक कब ले लिया? 13 Pro Max है। चल भाई काट ली बटन ना उधर के 1 मिनट करा दो मीठा वगैरह। भाई किस तरह महसूस कर रहे हो? जी काफ़ी मतलब ऑफकोर्स इट इज़ सेफ फील करते हैं तो बैटर ऑफकोर्स फैमिली को लाके तो बैटर फील करते हैं तो लाइक लाइफ में पहली बार होया गया कुछ एक्सपीरियंस किया तो हम काफ़ी रिलीफ फील है। किस तरह के माहौल हैं उत्थे जी? उत्थे राइट नाउ जदों लगा लो तुसीं जिस दिन मैं ट्रेन चढ़िया मतलब पहले तो 5 दिन तो असं जिमें उ खाना पीना करते रहे मतलब थोड़ा बहुत या फिर शैल्टर से जाके अपने आप सेफ करते मतलब शैल्टर चल गए हूँ सेफ हाँ बंब चलते रहते बाहर आवाज़ बहुत आती सी बहुत नेड़े तेड़े की भी आती सी न्यूज़ भी आती रही सी मतलब जिम्मे मान लो मैं स्टूडेंट्स घर ना मेट्रो स्टेशन ला लो तो सेंटर इतने डिगया अज इतने डिगया अज इतने डिगया फोटो आदि बट मेन ये कि जिस दिन असं निकले ये तो बहुत मतलब लक रहा कि जिस दिन असं निकले सुबह 7 बजे मतलब उतो ट्रेन मिली सुबह 7 बजे ट्रेन मिलकर साढ़े जो खारकिव रीजन से 1 घंटे असं क्रॉस कर गए मतलब एक तरह सू खारकिव रीजन तो अराउंड 2 घंटे बाद ही पता लगे कि जो उ मेयर ऑफिस है पहला की सहला सिर्फ शैल सुट रहे थे मतलब सिर्फ आउटर की जी बॉडी होंगी ना आयरन वाली वो सुट रहे थे फिर उन्होंने पहली बार इतने मिसाइल सुटी सी मेयर ऑफिस से। स्टेशन पर रह रहे थे? मैं स्टूडेंट्स का वाली साइड रह रहा खारकिव जिमें सिटी का नाम है। किन्ने बच्चे हो गए? मतलब मेरे नाल जिमें ला लो साढ़े से अपार्टमेंट 6 जने से तो जड़े मतलब शैल्टर से अं रुके हुए असं की किया जी सा बिल्डिंग से थले ही शैल्टर से असं उ रुके हुए तो उत्थे अराउंड से 16-17 इंडियन से बाकी काफ़ी यूक्रेनियन से यूक्रेनियन ज़्यादातर लेडीज़ तो बच्चे से मतलब उत्थे ज़्यादातर तो राइट नाउ मतलब उत्थे मतलब ज़्यादातर जिवें लेडीज़ होंगे से रो ही रहे होंगे सके क्योंकि उत्थे दे रूल ये हो गया कि 16 साल तो लैके 60 साल तक का कोई भी मुंडा है उन्होंने वॉर से बुला लिया तो उन्होंने करते थे कि बॉर्डर छड़ के नहीं जा सकते जिवें असं तो बॉर्डर क्रॉस करके रोमेनिया आ गए पोलैंड आ गए कोई भी उत्थे यूक्रेनियन मुंडा नहीं जा सकता 16 साल तो छोटा। हूँ राइट नाउ लास्ट न्यूज़ यही है कि आई थिंक 700-800 बच्चा अड़िया हुआ सीगा कल तक तो बट कल उन्होंने शायद हमने सानू न्यूज़ आई सी कि बसा अरेंज हो गई पहला सीगा कि पेड बसा हुई सीगा फिर यूक्रेनियन एम्बेसी मतलब इंडियन एम्बेसी ने हेल्प भेजी मतलब पे असी कर देंगे तुसी बच्चे लियो। मैनू 4 साल हो गए सी मतलब मैं पिछले 2018 दी 28 फरवरी गया सी। तुहाडे कोल कोई खर्च मनी भी खर्च भी होई है कि फ्री आए हो? नहीं नहीं मेरे तो ला लो स्टार्टिंग दिन में जो खाना पीना तो काफ़ी महंगा हो गया सी उत्थे ठीक है तो उत्थे ला लो हर चीज़ का 3 गुना 4 गुना प्राइस हो गया सी पहला वो करते रहे 5 दिन फिर बाद जो ट्रेन चढ़ी ट्रेन फ्री सी बट जो ट्रेन चढ़न तो असं लवीव पहुँच गए लवीव तो रोमेनिया के बॉर्डर तक आन टाइम वो टाइम सानू अराउंड 1000 कु ग्रेवन लगे सके वो सानू किस्मत अच्छी रही कि एक एजेंट मिल गया
ਏਜੰਟ ਕਹਿੰਦਾ ਮੈਂ ਤੁਹਾਡੀ ਟਰਾਂਸਪੋਰਟੇਸ਼ਨ ਦਾ ਵੀ ਖਰਚਾ ਚੱਕ ਲੂੰਗਾ, ਪਲੱਸ ਤੁਹਾਨੂੰ ਜਿਹੜੀ ਇਮੀਗ੍ਰੇਸ਼ਨ ਹੁੰਦੀ ਹੈ, ਪਲੱਸ ਤੁਹਾਨੂੰ ਬਾਰਡਰ ਕ੍ਰੋਸ ਕਰਾਉਣਾ, ਉਹ ਸਾਰਾ ਉਹਨੇ ਚੱਕ ਲਿਆ। ਸੀ ਉਹਦੇ ਪਰ ਪਰਸਨ ਉਹਨੇ ਸਾਡੇ ਤੋਂ 1000 ਗ੍ਰੀਮਨ ਲਿੱਤਾ ਸੀ। ਸਰਕਾਰ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ? ਸਰਕਾਰ ਦੇ ਅੱਛੇ ਰਹੇ, ਮਤਲਬ ਜਿਹੜੀ ਫੈਸਿਲਿਟੀ ਸਾਨੂੰ ਪ੍ਰੋਵਾਈਡ ਹੋਈਆਂ ਬਹੁਤ ਜ਼ਿਆਦਾ ਅੱਛੀਆਂ ਹੋਈਆਂ। ਮਤਲਬ ਜੇ ਦੇਖਿਆ ਜਾਵੇ ਸਾਡਾ ਜਿਹੜਾ ਸ਼ੈਲਟਰ ਪ੍ਰੋਵਾਈਡ ਹੋਇਆ ਉਹ ਵੀ ਉਹਨਾਂ ਨੇ ਮਿੰਟ, ਮਤਲਬ ਜਿਵੇਂ ਅਸੀਂ ਬਾਰਡਰ ਕ੍ਰੋਸ ਕੀਤਾ ਸਾਰਾ ਕੁਛ ਸਾਨੂੰ ਇੱਕ ਤਰ੍ਹਾਂ ਦਾ ਫ੍ਰੀ ਹੋ ਗਿਆ। ਉਹ ਕਹਿੰਦੇ ਤੁਹਾਨੂੰ ਕੱਪੜੇ ਚਾਹੀਦੇ ਆ, ਤੁਹਾਨੂੰ ਕੁਛ ਵੀ ਚਾਹੀਦਾ, ਈਵਨ ਕਿ ਲੋਕਾਂ ਨੂੰ ਸ਼ੂਜ਼ ਚਾਹੀਦੇ, ਸ਼ੂਜ਼ ਮਿਲ ਗਏ, ਸੌਕਸ, ਹਰ ਚੀਜ਼ ਦਿੱਤੀ ਉਹਨਾਂ ਨੇ, ਕੋਈ ਚੀਜ਼ ਨਹੀਂ ਛੱਡੀ। ਅਤੇ ਫਿਰ ਜਿਹੜੀ ਐਂਬੈਸੀ ਵਾਲੇ ਬੰਦੇ ਨੇ ਜਿਹੜੀ ਅਰੇਂਜਮੈਂਟ ਕੀਤਾ ਸੀਗਾ ਉਹ ਅੱਛਾ ਸੀਗਾ, ਖਾਣਾ ਪੀਣਾ ਬਹੁਤ ਅੱਛਾ ਰਿਹਾ। ਹੁਣ ਇਹ ਵਾਪਸੀ ਆਉਂਦੇ ਟਾਈਮ ਵੀ ਜਿਵੇਂ ਫਲਾਈਟ 'ਚ ਉਹਨਾਂ ਨੇ 4 ਵਾਰੀ ਖਾਣਾ ਦਿੱਤਾ ਸਾਨੂੰ, ਅਤੇ ਵਧੀਆ, ਮਤਲਬ ਸਾਰਿਆਂ ਨੇ ਬਹੁਤ ਅੱਛਾ ਟ੍ਰੀਟ ਕੀਤਾ। ਕਿਸ ਤਰ੍ਹਾਂ ਹਾਂਜੀ ਬੇਟੇ ਵਾਪਸ ਭਾਰਤ ਆਇਓ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਕਾਫੀ ਰਿਲੀਵਡ ਲੱਗ ਰਿਹਾ ਉੱਥੇ, ਮਤਲਬ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ, ਸਹੀ ਟਾਈਮ 'ਤੇ ਨਿਕਲਿਆ, ਕਾਫੀ ਸਹੀ ਰਿਹਾ ਸਾਡੇ ਲਈ ਉਹ ਡਿਸੀਜਨ ਕਿ ਰਿਸਕ ਲੈ ਕੇ ਅਸੀਂ ਨਿਕਲੇ ਉੱਥੋਂ। ਤੁਸੀਂ ਯੂਕਰੇਨ 'ਚ ਕਿੱਥੇ ਰਹਿ ਰਹੇ ਸੀ? ਖਾਰਕਿਵ। ਕੀ ਮਾਹੌਲ ਹੈ ਉੱਥੇ ਹੁਣ? ਜਦੋਂ ਅਸੀਂ ਨਿਕਲੇ ਉਸ ਤੋਂ ਪਹਿਲਾਂ ਤੱਕ ਤਾਂ ਆਰਟਿਲਰੀ ਚੱਲ ਰਹੀ ਸੀ ਅਤੇ ਉਹਦੇ ਨਾਲ ਜ਼ਿਆਦਾ ਸਿਵੀਲੀਅਨਸ ਨੂੰ ਨੁਕਸਾਨ ਨਹੀਂ ਹੋਇਆ ਸੀ, ਲੇਕਿਨ ਜਿਵੇਂ ਹੀ ਅਸੀਂ ਨਿਕਲੇ 6 ਘੰਟੇ ਬਾਅਦ ਉਹਨਾਂ ਨੇ ਸਿਵੀਲੀਅਨਸ 'ਤੇ ਅਟੈਕ ਕਰਨਾ ਸ਼ੁਰੂ ਕਰਤਾ, ਅਤੇ ਮਤਲਬ ਬਹੁਤ ਜ਼ਿਆਦਾ ਗੰਦਾ ਮਾਹੌਲ ਹੈ ਇਸ ਟਾਈਮ। ਤੁਹਾਡੇ ਡਿਪਾਰਟਮੈਂਟ 'ਚ, ਤੁਹਾਡੇ ਏਰੀਆ 'ਚ ਕਿੰਨੇ ਆਪਣੇ ਇੰਡੀਅਨ ਲੋਕ ਹੈਗੇ ਸੀ? ਇੰਡੀਅਨ ਲੋਕ ਕਮ ਸੇ ਕਮ 8000 ਤੋਂ 9000 ਸੀਗੇ ਸਾਡੀ ਸਿਟੀ 'ਚ। ਹੁਣ ਇਸ ਟਾਈਮ ਕਿੰਨੇ ਰਹਿ ਗਏ ਉੱਥੇ? ਇਸ ਟਾਈਮ ਉੱਥੇ ਹਜੇ ਵੀ 2000 ਬੱਚਾ ਫਸਿਆ ਹੋਇਆ। ਵਾਪਸੀ ਵੇਲੇ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਕੋਈ? ਬਹੁਤ ਜ਼ਿਆਦਾ, ਕਿਉਂਕਿ ਜੋ ਇੰਡੀਅਨ ਗਵਰਨਮੈਂਟ ਨੇ ਅਰੇਂਜ ਕੀਤਾ ਸੀ ਉਹ ਬਾਰਡਰਸ ਤੱਕ ਕੀਤਾ ਸੀ। ਬਾਰਡਰਸ ਤੋਂ ਬਾਅਦ ਜਦੋਂ ਆਪਾਂ ਇੱਕ ਕੰਟਰੀ ਦਾ, ਜਿਹੜੇ ਸਾਡੀ ਸਿਟੀ ਸੀ ਖਾਰਕਿਵ, ਜੇ ਆਪਾਂ ਉੱਥੋਂ ਦੂਜੀ ਕੰਟਰੀ ਦੇ ਬਾਰਡਰ ਤੱਕ ਜਾਣਾ ਤਾਂ ਉਹ 1600 ਕਿਲੋਮੀਟਰ ਸੀ, ਅਤੇ ਉੱਥੇ ਤੱਕ ਜੋ ਵੀ ਜਾਣਾ ਸੀ ਉਹ ਆਪਦੇ ਰਿਸਕ 'ਤੇ ਜਾਣਾ ਸੀ। ਉੱਥੇ ਤੱਕ ਕਿਵੇਂ ਆਏ ਤੁਸੀਂ? ਟ੍ਰੇਨ 'ਤੇ। ਇੰਨਾ ਕੁ ਜ਼ਿਆਦਾ ਰਸ਼ ਸੀ ਟ੍ਰੇਨ 'ਚ, ਕੁੜੀਆਂ ਨੂੰ ਤਾਂ ਫਿਰ ਵੀ ਪ੍ਰੈਫਰੈਂਸ ਮਿਲ ਰਹੀ ਸੀ ਕਿ ਚੜ੍ਹ ਸਕਦੇ ਹੋ, ਪਰ ਮੁੰਡਿਆਂ ਨੂੰ ਜਮ੍ਹਾਂ ਚੜ੍ਹਨ ਨਹੀਂ ਦੇ ਰਿਹਾ ਸੀ, ਕੋਈ ਵੀ ਚੜ੍ਹਨ ਨਹੀਂ ਦੇ ਰਿਹਾ ਸੀ। ਜਦੋਂ ਤੁਸੀਂ ਬਾਰਡਰ ਕ੍ਰੋਸ ਕਰ ਲਿਆ ਸੀ ਯੂਕਰੇਨ ਦਾ, ਉਸ ਤੋਂ ਬਾਅਦ ਆਉਣ 'ਚ ਕੋਈ ਦਿੱਕਤ ਹੋਈ? ਨਹੀਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ। ਉਸ ਤੋਂ ਬਾਅਦ ਗਵਰਨਮੈਂਟ ਨੇ ਪੂਰਾ ਪ੍ਰੋਪਰ ਅਰੇਂਜਮੈਂਟ ਕਰ ਰੱਖਿਆ ਸੀ, ਸ਼ੈਲਟਰਸ ਵਗੈਰਾ ਦੂਜੀ ਕੰਟਰੀ ਦੇ ਵਿੱਚ ਲਵਾ ਰੱਖੇ ਸੀ ਆਪਾਂ ਉੱਥੋਂ ਆਰਾਮ ਨਾਲ। ਉਹਨਾਂ ਨੇ ਸਾਨੂੰ ਫ੍ਰੀ ਫੂਡ, ਸ਼ੈਲਟਰ ਸਭ ਪ੍ਰੋਵਾਈਡ ਕੀਤਾ, ਫਲਾਈਟਸ ਵੀ ਫ੍ਰੀ ਪ੍ਰੋਵਾਈਡ ਕੀਤੀਆਂ। ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਉਹਨਾਂ ਨੂੰ। ਉੱਥੇ ਕੋਈ ਜਿਹੜੇ ਉੱਥੇ ਜਦੋਂ ਚੱਲ ਰਿਹਾ ਸੀਗਾ ਉੱਥੇ ਰਹਿਣ 'ਚ ਕੋਈ ਦਿੱਕਤ ਆ ਰਹੀ ਸੀ ਜਦੋਂ ਖਾਣ ਪੀਣ ਵਗੈਰਾ ਕੁਝ? ਨਹੀਂ, ਮਤਲਬ ਅਗਰ ਉਸ ਤੋਂ ਬਾਅਦ ਨਹੀਂ, ਉਹ ਇਸ ਤਰ੍ਹਾਂ ਦੀ ਕੋਈ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਸੀਗੀ। ਉਹਨਾਂ ਨੇ ਸਾਨੂੰ ਪੂਰਾ ਫੂਡ ਪ੍ਰੋਵਾਈਡ ਕੀਤਾ, ਈਵਨ ਕਿ ਮਤਲਬ ਅੱਛਾ ਅੱਛਾ ਫੂਡ ਪੀਜ਼ਾਸ ਤੱਕ ਪ੍ਰੋਵਾਈਡ ਕੀਤੇ ਗਏ। ਯੂਕਰੇਨ ਦੇ ਵਿੱਚ ਤਾਂ ਬਹੁਤ ਪ੍ਰੋਬਲਮ ਆ ਰਹੀ ਸੀ ਕਿਉਂਕਿ ਗਰੋਸਰੀ ਸਟੋਰਸ ਬੰਦ ਸੀਗੇ ਅਤੇ ਬੱਚਿਆਂ ਕੋਲ ਖਾਣ ਨੂੰ ਕੁਛ ਸੀ ਹੀ ਨਹੀਂ, ਕਿਉਂਕਿ ਇਹ ਕੋਈ ਪ੍ਰਿਡਿਕਟੇਬਲ ਵਾਰ ਤਾਂ ਸੀਗਾ ਨਹੀਂ ਕਿ ਇਸ ਡੇਟ ਨੂੰ ਸ਼ੁਰੂ ਹੋਊਗਾ, ਤਾਂ ਜਿੰਨਾ ਕੁ ਸਭ ਕੋਲ 2-3 ਦਿਨ ਤੱਕ ਦਾ ਅਰੇਂਜਮੈਂਟ ਸੀਗਾ, ਉਸ ਤੋਂ ਬਾਅਦ ਤਾਂ ਸਭ ਨੇ ਔਖਾ ਹੋਣਾ ਹੀ ਸੀ। ਤੁਹਾਨੂੰ ਕਿਵੇਂ ਪਤਾ ਲੱਗਿਆ ਉਸ ਦਿਨ ਵੀ ਜੇ ਅੱਜ ਕੋਈ ਹੋ ਰਿਹਾ ਕਿ ਜੰਗ ਲੱਗ ਗਿਆ ਜਦੋਂ ਹੋ ਗਿਆ? ਸਵੇਰੇ 5 ਵਜੇ ਬਾਹਰ ਬੰਬ ਦੀ ਆਵਾਜ਼ ਸੁਣ ਕੇ ਹੀ ਸਭ ਨੂੰ ਪਤਾ ਲੱਗਿਆ ਕਿ ਵਾਰ ਸਟਾਰਟ ਹੋ ਗਈ, ਕਿਉਂਕਿ ਸਾਡੀ ਸਿਟੀ ਬਾਰਡਰ 'ਤੇ ਆ, 30 ਕਿਲੋਮੀਟਰਸ ਅਵੇ ਫਰੋਮ ਬਾਰਡਰ ਆ, ਅਤੇ ਕੁਛ ਵੀ ਹੋਵੇ ਉੱਥੇ ਸੁਣਦਾ। ਤਾਂ ਉਦੋਂ ਅਸੀਂ ਸਾਰੇ 5 ਵਜੇ ਸਵੇਰੇ ਉੱਠੇ ਹੀ ਇਸ ਚੀਜ਼ 'ਤੇ ਕਿ ਸਾਨੂੰ ਉੱਥੇ ਬਾਹਰ ਬੋਮਬਸ ਵਗੈਰਾ ਦੀ ਆਵਾਜ਼ ਸੁਣ ਰਹੀ ਸੀ। ਕਦੋਂ ਤੁਸੀਂ ਨਿਕਲੇ ਸੀ ਯੂਕਰੇਨ 'ਚੋਂ? ਅਸੀਂ ਨਿਕਲੇ ਹਾਂ ਵਾਰ ਦੇ 7th ਡੇ। ਹਜੇ ਵੀ ਕਈ ਬੱਚੇ ਉੱਥੇ ਜਿਨ੍ਹਾਂ ਨੂੰ ਟ੍ਰੇਨ 'ਤੇ ਚੜ੍ਹਨ ਨਹੀਂ ਦੇ ਰਹੇ, ਮੈਂ ਤੁਹਾਨੂੰ ਦੱਸਿਆ ਕਿ ਮੁੰਡਿਆਂ ਨੂੰ ਚੜ੍ਹਨ ਨਹੀਂ ਦੇ ਰਹੇ, ਅਤੇ ਬਹੁਤ ਸਾਰੇ ਮੁੰਡੇ ਹਜੇ ਵੀ ਫਸੇ ਹੋਏ ਆ ਜਿਹੜੇ ਹੋਸਟਲਸ ਵਗੈਰਾ 'ਚ ਰਹਿ ਰਹੇ ਸੀ। ਹੁਣ ਉਹਨਾਂ ਨੂੰ ਖਾਰਕਿਵ ਤੋਂ 10 ਕਿਲੋਮੀਟਰ ਦੂਰ ਇੱਕ ਸਿਟੀ ਆ ਪਿਸੋਚੇ ਨੂੰ, ਉੱਥੇ ਟ੍ਰਾਂਸਫਰ ਕੀਤਾ ਗਿਆ, ਬਟ ਉੱਥੋਂ ਕਹਿ ਰਿਹਾ ਹੁਣ ਇੰਡੀਅਨ ਗਵਰਨਮੈਂਟ ਬੱਸਾਂ ਭੇਜੂਗੀ, ਅੱਜ ਕੱਲ੍ਹ ਦੇ ਵਿੱਚ ਉਹਨਾਂ ਨੂੰ ਕੱਢਣਗੇ, ਬਟ ਹਾਲੇ ਤੱਕ ਉਹਨਾਂ ਕੋਲ ਕੁਛ ਪਹੁੰਚਿਆ ਨਹੀਂ। ਉੱਥੋਂ ਇੱਥੇ ਇੱਥੋਂ ਗਿਆ ਇੰਡੀਆ ਤੋਂ, ਮੇਰਾ 5th ਈਅਰ ਚੱਲ ਰਿਹਾ ਉੱਥੇ MBBS ਦਾ, MBBS ਦਾ 1 ਸਾਲ ਹੀ ਰਹਿ ਗਿਆ। ਹੋਰ ਇਸ ਹਲਕੇ ਦਾ ਮਤਲਬ ਪੰਜਾਬ ਦੇ ਹੋਰ ਵੀ ਕੋਈ ਬੱਚੇ ਰਹੇ? ਕਾਫੀ ਬੱਚੇ ਆ ਪੰਜਾਬ ਦੇ, ਈਵਨ ਆਪਣੇ ਮਲੋਟ ਦਾ ਇੱਕ ਮੁੰਡਾ ਹਜੇ ਵੀ ਉੱਥੇ ਸਟੱਕ ਆ, ਲੋਕੇਸ਼, ਅਤੇ ਕੱਲ੍ਹ ਤੱਕ ਸ਼ਾਇਦ ਉਹਨਾਂ ਨੂੰ ਬੱਸਿਸ ਮਿਲ ਜਾਣ, ਬਟ ਹਾਲੇ ਤੱਕ ਤਾਂ ਕੁਛ ਨਹੀਂ ਪਹੁੰਚਿਆ।